तुझ में रगन हूँ। जब आपा पर का मिट गया जत देखा तत तू संगत मैल भरी जय जियो।
एक एक साधन है सतसंगत जिस दे कीतियां साडे पाप कर्मां दी मैल उतर सकती है नहीं तो साध संगत जी जितने कर्म असी कर देगा कोई समान खरीदन या बेचण दा कर्म है उस विच भी बहुत बार नफा या नुकसान देख करके असी पाप कर्म कर देगा। कोई लोग दुध आदिक बेचते हैं उहदे विच पानी पा देंगे कोई लोग किसी की मदद वास्ते माया देंदे उहदा ब्याज ले लेंदे जितने भी संसार दे कर्म ने असी करदे हाँ कितना कितने इन्हां कर्मां दे विच साध संगत जी साढ़े तो गलतियां साढ़े तो भुल्लां साढ़े तो अवग्यावां हो जांदियां हन सो उह कीते हुए कर्म साढ़े पाप कर्म बन जाया करदे हन। इन्हां पाप कर्मां तो बचण दा इको इक तरीका है सतगुरु फरमान करदे गन बड़भागी साध संग प्राप्त तिन भेटत दुरमत खोई। अज तक भी जिन्हां जिन्हां पापी पुरशां नूं साध संगत की प्राप्ति हो गई उन्हां दे नामां दे नाल साधु जन संत जन लग गया कितनियां दा प्रमाण असी गुरबाणी दे अनुसार जां गुर इतिहास दे अनुसार लैंदे हां। मन रे प्रभ की शरण विचारो जिह सिमरत गनका सी उदरी ताको जस उतारो। ऐ मेरिया मना तो सत संगत करिया कर परमेश्वर दी याद विच अपना समा गुजारिया कर। मन रे प्रभ की शरण विचारो केड़े प्रभु दी शरण पाए जिह सिमरत गनका सी उदरी जिस परिपूर्ण परमेश्वर दा जस करके गनका पापण दा भी उधार हो गया ताको जासुर तारो दा जस करिया कर। जिस वाहिगुरु जी दा जस कीतिया गनका वर्गिया पापणा दा भी भला हो गया। अटल भयो त्रु जाके सिमरन अर निरभय पद पाया जिस वाहिगुरु जी दी भगती करके पांच बरख को अनाथ त्रु बारख जड़ा पंजा सालां दा अनाथ बालक सी हर सिमरत अमर अटारे जिदा सिमरन करके अमर पद दी प्राप्ति कर गया अटल अचल अविनाशी पद ते पहुंच गया। अटल भयो त्रु जाके सिमरन अर निरभय पद पाया दुख हरता ए विद को स्वामी तै काके बिसराया सारे दुख कटण दी समर्था रखण वाला वाहिगुरु है। जद तेनू कहने भजन करया कर तू कहना नींद पूरी नहीं होंगी तू कह दिना सारा दिन कम ही करना थोड़ा जहा होर सौनीये होर सौनीये तेनू संसारी इंस्ट्रूमेंट फेसबुक कह लो व्हाट्सएप कह लो निंदिया कह लो चुगली कह लो इन्हां चीजां तों तां तेनू मिलदी नहीं वेल। ते भजन सिमरन करन वेले सतगुरु कहिंदे हर सिमरन की वेला बजर सिर पर है। महाराज एक जगह ते फरमान करदे ने राग टोडी दे विच सतगुरु कहिंदे ने बुरे काम को ऊट खलोया नाम के वेला पै पै सोया। इस करके सतगुरु सानू चोटा मारदे ने जिन्हां दी तां ये चोट लग गई बाण लग गया
ਉਹ ਤਾਂ ਰਾਜਿਆਂ ਤੋਂ ਜੋਗੀ ਬਣ ਗਏ, ਪਹਾੜਾਂ ਦੀਆਂ ਕੰਧਰਾਂ ਤੇ ਜਾ ਕੇ ਲਾ ਕੇ ਸਮਾਧੀਆਂ ਪਰਮੇਸ਼ਰ ਦੀ ਪ੍ਰਾਪਤੀ ਕਰ ਗਏ। ਪਰ ਸਾਡਾ ਹਿਰਦਾ ਸਾਧ ਸੰਗਤ ਜੀ ਪੱਥਰ ਹੋ ਗਿਆ। ਬਾਣੀ ਰੋਜ਼ ਬਾਣ ਮਾਰਦੀ ਹੈ, ਬਾਣ ਬਿੰਗੇ ਕੋ ਡਿੱਗੀ ਜਾਂਦੇ ਹੈ, ਸਾਡੇ ਉੱਤੇ ਬਾਣਾਂ ਦਾ ਅਸਰ ਹੀ ਨਹੀਂ ਹੋ ਰਿਹਾ। ਬਾਣੀ ਬਾਣ ਬੜੇ ਮਾਰਦੀ ਹੈ, ਜਦੋਂ ਤੇਰੇ ਤੇ ਬਾਣ ਅਸਰ ਨਹੀਂ ਨਾ ਕਰਦੇ ਤਾਂ ਤੈਨੂੰ ਸਖਤ ਲਫ਼ਜ਼ਾਂ ਵਿੱਚ ਫਿਰ ਇਹ ਤਾਕੀਦ ਕੀਤੀ ਜਾਂਦੀ ਹੈ। ਤੇਰੀ ਇੱਕ ਨਾ ਲੱਗੇ ਵੇ ਮਨਾ ਅਹੰਕਾਰੀਆਂ ਦਾ ਅਹੰਕਾਰ ਤੋੜ ਦਿੱਤਾ।
ਸਾਧ ਸੰਗਤ ਜੀ, ਅਸੀਂ ਜਦੋਂ ਬਾਣੀ ਸੁਣਦੇ ਹਾਂ ਸਾਡਾ ਕੰਸਨਟ੍ਰੇਸ਼ਨ ਨਹੀਂ ਹੁੰਦਾ, ਸਾਡਾ ਸਰੀਰ ਕਿਤੇ ਹੋਰ ਹੁੰਦਾ ਹੈ, ਸਾਡਾ ਧਿਆਨ ਸਾਡੀ ਸੋਚਣ ਸ਼ਕਤੀ ਕਿਤੇ ਹੋਰ ਹੁੰਦੀ ਹੈ, ਜਿਸ ਕਰਕੇ ਅਸੀਂ ਗੁਰਬਾਣੀ ਦਾ ਪੂਰਾ ਲਾਹਾ ਨਹੀਂ ਲੈ ਸਕਦੇ। ਜਿੰਨੀ ਦੇਰ ਤੱਕ ਅਸੀਂ ਮਨ ਚਿਤ ਬੁੱਧ ਦੀ ਇਕਾਗਰਤਾ ਦੁਆਰਾ ਬਾਣੀ ਨਹੀਂ ਸੁਣਾਂਗੇ, ਓਨੀ ਦੇਰ ਤੱਕ ਸਾਨੂੰ ਪੂਰਾ ਲਾਹਾ ਨਹੀਂ ਮਿਲੇਗਾ। ਅੱਜ ਸਰਦਾਰ ਪ੍ਰਤਾਪ ਸਿੰਘ ਕੈਰੋ ਮੁੱਖ ਮੰਤਰੀ ਪੰਜਾਬ, ਇਹਨੂੰ ਪਤਾ ਲੱਗਿਆ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਸ਼ ਰਾੜਾ ਸਾਹਿਬ ਦੇ ਵਿੱਚ ਬੜੀ ਭਗਤੀ ਵਾਲੀ ਬੜੀ ਬੰਦਗੀ ਵਾਲੀ ਰੂਹ ਦੁਨੀਆਂ ਨੂੰ ਦਰਸ਼ਨ ਦੀਦਾਰ ਦੇ ਰਹੀ ਹੈ ਕਿ ਉਹਨਾਂ ਮੈਂ ਵੀ ਜਾ ਕੇ ਰੜਸਾ ਵਾਲੇ ਸੰਤਾਂ ਦੇ ਦਰਸ਼ਨ ਕਰਾਂ। ਇਹਦੇ ਮਨ ਵਿੱਚ ਸੰਕਲਪ ਆਇਆ, ਇੱਥੋਂ ਚੱਲ ਪਿਆ। ਰਸਤੇ ਦੇ ਵਿੱਚ ਸੋਚਦਾ ਜਾਂਦਾ ਹੈ, ਮੈਂ ਜਿੱਥੇ ਵੀ ਜਾਂਦਾ ਸਾਧੂ ਸੰਤਾਂ ਦੇ ਅਸਥਾਨ 'ਤੇ, ਸੰਤ ਮੈਨੂੰ ਬਾਹਰ ਲੈਣ ਵਾਸਤੇ ਆਉਂਦੇ ਹੈ, ਮੇਰੇ ਗਲ ਵਿੱਚ ਫੁੱਲਾਂ ਦੇ ਹਾਰ ਪਾਉਂਦੇ ਹੈ। ਉਹਨਾਂ ਨੂੰ ਜ਼ਰੂਰਤ ਹੁੰਦੀ ਹੈ ਕਿ ਮੁੱਖ ਮੰਤਰੀ ਸਾਹਿਬ ਆਏ ਨੇ, ਆ ਕੇ ਕੁਝ ਨਾ ਕੁਝ ਸਾਨੂੰ ਅਰਪਣ ਕਰਕੇ ਜਾਣਗੇ। ਉੱਧਰ ਸੰਤ ਮਹਾਰਾਜ ਜੀਆਂ ਨੇ ਪੰਜ ਚਾਰ ਸੇਵਾਦਾਰ ਬਾਹਰ ਰੋਡ 'ਤੇ ਸੜਕ 'ਤੇ ਖੜਾ ਦਿੱਤੇ ਹੋਏ ਸਨ ਕਿ ਦਰਸ਼ਨ ਦੀਦਾਰ ਕਰਨ ਵਾਸਤੇ ਸਮੇਂ ਦੀ ਸਰਕਾਰ ਦੇ ਖਾਸ ਨੁਮਾਇੰਦੇ ਆਪ ਆ ਰਹੇ ਨੇ, ਚਲੋ ਜਾ ਕੇ ਸਤਿਕਾਰ ਨਾਲ ਅੰਦਰ ਲੈ ਆਇਓ। ਆਪਦੇ ਬਰਾਬਰ ਕੁਰਸੀ ਵੀ ਲਗਵਾਈ ਹੋਈ ਸੀ। ਹੁਣ ਜਦੋਂ ਇਹ ਪਹੁੰਚਿਆ ਨਾ ਉੱਥੇ, ਮਹਾਰਾਜ ਨੇ ਸੰਦੇਸ਼ ਭੇਜ ਦਿੱਤਾ, ਕਹਿੰਦੇ ਜਾਓ ਜਿਹੜੇ ਬਾਹਰ ਪਹਿਰੇਦਾਰ ਖੜੇ ਨੇ ਉਹਨਾਂ ਨੂੰ ਕਹਿ ਦਿਓ ਜਾ ਕੇ ਕਿ ਕੈਰੋ ਦਾ ਸਤਿਕਾਰ ਨਹੀਂ ਕਰਨਾ, ਜੇ ਏਡੀ ਦੂਰੋਂ ਚੱਲ ਕੇ ਆ ਗਿਆ ਇੱਥੋਂ ਕਿਹੜਾ ਚੱਲ ਕੇ ਸਾਡੇ ਕੋਲ ਨਹੀਂ ਆ ਸਕਦਾ। ਕਿਉਂ? ਕਿਉਂਕਿ ਉਹਨੇ ਮਨ ਵਿੱਚ ਸੰਕਲਪ ਲੈ ਲਿਆ ਸੀ ਕਿ ਸੰਤ ਸਮੇਂ ਦੀਆਂ ਸਰਕਾਰਾਂ ਦਾ ਇਸ ਕਰਕੇ ਸਤਿਕਾਰ ਕਰਦੇ ਹੈ ਕਿ ਉਹਨਾਂ ਨੂੰ ਧਨ ਪਦਾਰਥ ਦੀ ਜ਼ਰੂਰਤ ਹੁੰਦੀ ਹੈ, ਜਾਂ ਉਹਨਾਂ ਨੇ ਆਪਣੇ ਕੋਈ ਕੰਮ ਕੱਢਣੇ ਹੁੰਦੇ ਹੈ। ਮਹਾਰਾਜ ਨੇ ਸੇਵਾਦਾਰ ਬੁਲਾ ਲਏ ਅੰਦਰ, ਜਿਹੜੀ ਮਹਾਰਾਜ ਦੇ ਬਰਾਬਰ ਕੁਰਸੀ ਲੱਗੀ ਹੋਈ ਸੀ, ਕਹਿੰਦੇ ਕੁਰਸੀ ਲੈ ਜਾਓ ਚੱਕ ਕੇ। ਇੱਥੇ ਪਾਟਿਆ ਹੋਇਆ ਸੰਗਤਾਂ ਦੀ ਚਰਨ ਧੂੜ ਦੇ ਨਾਲ ਭਰਿਆ ਹੋਇਆ ਇੱਕ ਤੱਪੜ ਵਿਛਾ ਦਿਓ ਲਿਆ ਕੇ ਇੱਥੇ ਸਾਡੇ ਕੋਲੇ। ਹੁਣ ਉਹਨਾਂ ਦੀ ਅੱਖ ਵਿੱਚ ਅੱਖ ਕੌਣ ਪਾ ਕੇ ਗੱਲ ਕਰੇ, ਉਹ ਤਾਂ ਆਪ ਪਰਿਪੂਰਨ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਜਿਹੜੇ 72 ਜਾਮੇ ਸਾਧੂਆਂ ਦੇ ਰੂਪ ਦੇ ਵਿੱਚ ਆਉਣੇ ਉਹ ਆਪ ਸਨ। ਫਿਰ ਉਹਨਾਂ ਦੇ ਹੁਕਮ ਅਦੂਨੀ ਕੌਣ ਕਰ ਸਕਦਾ ਸੀ। ਉਹਨਾਂ ਨੇ ਕੁਰਸੀ ਉਠਾ ਦਿੱਤੀ ਔਰ ਪਾਟਿਆ ਹੋਇਆ ਗਰਦੇ ਮਿੱਟੀ ਦੇ ਨਾਲ ਭਰਿਆ ਹੋਇਆ ਤੱਪੜ ਵਿਛਾ ਦਿੱਤਾ। ਹੁਣ ਜਦੋਂ ਸਰਦਾਰ ਪ੍ਰਤਾਪ ਸਿੰਘ ਕੈਰੋ ਸਾਹਿਬ ਰਾੜਾ ਸਾਹਿਬ ਦੀ ਧਰਤੀ 'ਤੇ ਪਹੁੰਚੇ ਜਿੱਥੇ ਜਥਾ ਆਇਆ, ਉਹਨੇ ਦੇਖਿਆ ਵੀ ਇੱਥੇ ਕੋਈ ਪਹਿਰੇਦਾਰ ਤਾਂ ਦਿਖਦਾ ਨਹੀਂ, ਕੋਈ ਸਤਿਕਾਰ ਕਰਨ ਵਾਲੇ ਨਹੀਂ ਦਿਖਦੇ। ਜਿਨ੍ਹਾਂ ਨੇ ਮੇਰੇ ਗਲਾਂ ਦੇ ਵਿੱਚ ਹਾਰ ਪਾਉਣੇ ਉਹ ਵੀ ਨਹੀਂ ਦਿਖਦੇ। ਇਹ ਰਾੜਾ ਸਾਹਿਬ ਹੀ ਹੈ, ਪੁੱਛਦਾ ਪੰਜ ਚਾਰ ਪ੍ਰੇਮੀਆਂ ਨੂੰ, ਇਹ ਰਾੜਾ ਸਾਹਿਬ ਹੀ ਹੈ? ਉਹ ਕਹਿੰਦੇ ਹਾਂ ਇਹ ਰਾੜਾ ਸਾਹਿਬ ਹੀ ਹੈ।
ਇੱਥੇ ਨੇ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਸ਼ ਅੰਦਰ ਚਲਿਆ ਗਿਆ। ਕਿਸੇ ਨੂੰ ਪੁੱਛਦੇ ਬਾਬਾ ਜੀ ਕਿੱਥੇ ਬੈਠੇ ਨੇ, ਕਿੱਥੇ ਸਜੇ ਹੋਏ ਨੇ, ਮੈਂ ਜਾ ਕੇ ਦੀਦਾਰ ਕਰਨੇ ਚਾਹੁੰਦਾ ਉਹਨਾਂ ਦੇ। ਮਹਾਰਾਜ ਜੀ ਨੇ ਕਿਹਾ ਸੀ ਉਹਨੂੰ ਦੱਸਿਓ ਨਾ ਕੋਈ ਗੱਲਬਾਤ ਨਾ ਉਹਦੇ ਨਾਲ ਖਾਸ ਕਰਿਓ। ਤੁਰਿਆ ਜਾਂਦਾ ਜਿੱਥੇ ਭੋਰਾ ਸਾਹਿਬ ਹੈ ਦਰਬਾਰ ਸਾਹਿਬ ਦੇ ਪਿਛਲੇ ਪਾਸੇ, ਉੱਥੇ ਜਾ ਕੇ ਦੇਖਦਾ ਸੰਤ ਮਹਾਰਾਜ ਜੀ ਟਹਿਲ ਰਹੇ ਸਨ। ਉੱਥੇ ਪਾਰਕ ਹੈ ਬੜੇ ਸੁੰਦਰ, ਹੁਣ ਉੱਥੇ ਟਹਿਲ ਰਹੇ ਸਨ ਸ਼੍ਰੀਮਾਨ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਸ਼। ਹੁਣ ਸਾਧ ਸੰਗਤ ਜੀ ਜਦੋਂ ਅੰਦਰ ਵੜਨ ਲੱਗੇ ਉਦੋਂ ਪਿੱਠ ਸੀ ਉਹਨਾਂ ਦੀ, ਉਦਾਂ ਹੀ ਖੜੇ ਰਹੇ। ਕੋਲ ਗਿਆ, ਜਾ ਕੇ ਚਰਨ ਵੰਦਨਾ ਕੀਤੀ, ਅੰਦਰੋਂ ਆਵਾਜ਼ ਆਈ ਇੱਥੇ ਤੇਰਾ ਇੱਥੇ ਮੁੱਖ ਮੰਤਰੀ ਹੋਣ ਦਾ ਮਾਣ ਨਹੀਂ ਚੱਲਣਾ, ਇਹ ਪੂਰਨ ਮਹਾਂਪੁਰਸ਼ ਨੇ ਢਹਿ ਪਾ ਇਹਨਾਂ ਦੇ ਚਰਨਾਂ ਦੇ ਵਿੱਚ, ਨਮਸਕਾਰ ਕਰ ਲੈ। ਕਿਉਂ? ਸਤਿਗੁਰੂ ਗੁਰਬਾਣੀ ਚ ਕਹਿੰਦੇ ਨੇ ਕਰ ਡੰਡੌਤ ਪਨ ਵੱਡਾ ਹੈ, ਕਰ ਡੰਡੌਤ ਪਨ ਵੱਡਾ ਹੈ। ਕੀ ਕਹਿੰਦੇ ਨੇ ਸਤਿਗੁਰੂ ਜੀ? ਕਰ ਲੈ ਡੰਡੌਤ ਪਨ ਵੱਡਾ। ਗੱਡੀ ਨੂੰ ਥੱਲੇ ਲਾ ਸਕਦੇ ਹੈ, ਉਹਨਾਂ ਕੋਲ ਸਾਰੀਆਂ ਯੋਗਤੀਆਂ ਹੁੰਦੀਆਂ ਨੇ।
ਸਾਨੂੰ ਨਹੀਂ ਪਤਾ ਹੁੰਦਾ ਅਸੀਂ ਜਦੋਂ ਗਰੀਬ ਹੁੰਦੇ ਹਾਂ ਉਦੋਂ ਤਾਂ ਅਸੀਂ ਜਾ ਕੇ ਜੋੜੇ ਵੀ ਸਾਫ ਕਰਦੇ ਹਾਂ, ਮਹਾਂਪੁਰਸ਼ਾਂ ਨੂੰ ਆਵਾਜ਼ਾਂ ਦੇ ਦੇ ਕੇ ਵੀ ਭੋਜਨ ਛਕਾਉਂਦੇ ਹਾਂ ਅਤੇ ਜਦੋਂ ਸਾਡੇ ਪਾਸ 4% ਹੋ ਜਾਂਦੇ ਹੈ ਫਿਰ ਗੁਰੂ ਗ੍ਰੰਥ ਸਾਹਿਬ ਨੂੰ ਇਕੱਲਾ ਗ੍ਰੰਥ ਹੀ ਕਹਿਣ ਲੱਗ ਜਾਂਦੇ ਹਾਂ। ਰੱਬ ਰੰਗੀਆਂ ਰੂਹਾਂ ਸਾਧੂ ਸੰਤ ਮਹਾਂਪੁਰਸ਼ਾਂ ਨੂੰ ਪਖੰਡੀ ਬੋਬਨੇ ਕਹਿਣ ਲੱਗ ਜਾਂਦੇ ਹਾਂ ਜਦੋਂ ਸਾਡੇ ਪਾਸ 4% ਆ ਜਾਣ ਜਾਂ ਕਿਸੇ ਵਸਤੂ ਦਾ ਮਾਣ ਹੋ ਜਾਏ ਫਿਰ ਸਾਡੀ ਬੋਲੀ ਵਿੱਚ ਪਿਆਰ ਨਹੀਂ ਰਹਿੰਦਾ, ਨਿਮਰਤਾ ਨਹੀਂ ਰਹਿੰਦੀ, ਕੇਵਲ ਹੰਕਾਰ ਹੀ ਰਹਿੰਦਾ। ਹੰਕਾਰ ਫਿਰ ਵਾਹਿਗੁਰੂ ਨੂੰ ਕਿੱਥੇ ਪ੍ਰਵਾਨ ਹੈ, ਕੱਢ ਦਿੰਦਾ ਔਗਣਾਂ ਦੀ ਸੂਈ ਮਾਰ ਕੇ। ਹੁਣ ਜਦੇ ਬੈਠੇ ਸੰਤ ਮਹਾਰਾਜ ਕਹਿੰਦੇ ਵੀ ਦੱਸੋ ਭਾਈ ਪ੍ਰਤਾਪ ਸਿੰਘ ਜੀ ਤੇਰੇ ਗਲ 'ਚ ਹਾਰ ਪਵਾ ਦਈਏ। ਇੱਕ ਵਾਰ ਤਾਂ ਹਿਰਦਾ ਕੰਬ ਗਿਆ, ਇਹ ਤਾਂ ਮੈਂ ਗੱਲ ਕਿਸੇ ਨੂੰ ਦੱਸੀ ਵੀ ਨਹੀਂ ਹੈਗੀ, ਮੇਰੇ ਮਨ ਵਿੱਚ ਹੀ ਸੀ, ਇਹਨਾਂ ਨੂੰ ਇੱਥੇ ਬੈਠਿਆਂ ਨੂੰ ਕਿੱਦਾਂ ਪਤਾ ਲੱਗ ਗਏ। ਫਿਰ ਕਹਿੰਦੇ ਐਂ ਕਰੋ ਪ੍ਰਤਾਪ ਸਿੰਘ ਜੀ, ਤੱਪੜ 'ਤੇ ਬੈਠਣਾ ਜੀ ਔਖਾ ਲੱਗਦਾ ਹੈ, ਅਸੀਂ ਤੇਰੇ ਵਾਸਤੇ ਕੁਰਸੀ ਨਾ ਮੰਗਵਾ ਦਈਏ। ਹੇ ਮਹਾਰਾਜ, ਐਸੇ ਵੀ ਸਾਧੂ ਦੁਨੀਆਂ ਦੇ ਉੱਤੇ ਭੇਜੇ ਹੈ ਜਿਹੜੇ ਸਭਨਾਂ ਦੇ ਦਿਲਾਂ ਦੀਆਂ ਜਾਣਦੇ ਨੇ। ਦਰਸ਼ਨ ਡਿੱਠੇ ਲੈਣ ਵੀ ਜੋਗਾ ਜੀਓ, ਦੋਨੋਂ ਹੱਥ ਜੋੜ ਲਏ, ਅੱਖਾਂ 'ਚ ਵੈਰਾਗ ਦਾ ਜਲ ਆ ਗਿਆ, ਆਪਣਾ ਸਿਰ ਮਹਾਂਪੁਰਖਾਂ ਦੇ ਚਰਨਾਂ ਤੇ ਧਰ ਕੇ ਕੀ ਕਹਿੰਦਾ, ਧਰ ਕੇ ਦੀਦਾਰ ਤੇਰੇ ਬਖਸ਼ੋ। ਜਦੋਂ ਅਸੀਂ ਗੁਰੂ ਮਹਾਰਾਜ ਕੋਲ ਆਉਂਦੇ ਹਾਂ
ਮਹਾਪੁਰਸ਼ਾਂ ਕੋਲ ਆਉਂਦੇ ਹਾਂ। ਅਸੀਂ ਮੰਗਦੇ ਹਾਂ ਸੰਸਾਰੀ ਵਸਤੂਆਂ, ਜਿਹੜੀਆਂ ਵਸਤੂਆਂ ਨੇ ਕਦੇ ਵੀ ਇਹ ਸੰਸਾਰ ਤੇ ਰਹਿਣਾ ਨਹੀਂ। ਪਹਿਲਾਂ ਅਸੀਂ ਮੰਗਦੇ ਹਾਂ ਜੀ ਮੇਰਾ ਵਿਆਹ ਹੋ ਜਾਏ। ਜਦੋਂ ਵਿਆਹ ਹੋ ਗਿਆ ਇੱਥੇ ਕਾਂਕਸ਼ਾ ਖਤਮ ਨਹੀਂ ਹੋਈ, ਕਾਂਖੀ ਇੱਛਾ ਇੱਥੇ ਖਤਮ ਨਹੀਂ ਹੋਈ। ਫਿਰ ਸਾਡੇ ਘਰੇ ਔਲਾਦ ਹੋ ਜਾਵੇ, ਜੇ ਦੋ ਬੇਟੀਆਂ ਹੋ ਗਈਆਂ ਜੀ ਹੁਣ ਬੇਟਾ ਹੋ ਜਾਵੇ, ਬੇਟਾ ਹੋ ਗਿਆ ਇੱਥੇ ਵੀ ਇੱਛਾ ਖਤਮ ਨਹੀਂ ਹੋਈ। ਹੁਣ ਪੜ੍ਹਦਾ ਨਹੀਂ, ਨਲਾਇਕ ਹੈ, ਪੜ੍ਹਾਈ ਦੀ ਕਿਰਪਾ ਕਰ ਦਿਓ। ਫਿਰ ਪੜ੍ਹਨ ਲੱਗ ਗਿਆ, ਫਿਰ ਉਹਦੇ ਵਿਆਹ ਦੀ ਚਿੰਤਾ, ਉਹਦੀਆਂ ਗੱਡੀਆਂ ਮੋਟਰਾਂ ਦੀ ਚਿੰਤਾ, ਉਹਦੇ ਬਿਜ਼ਨਸ ਦੀ ਚਿੰਤਾ ਹੋ ਜਾਂਦੀ ਹੈ। ਅਸੀਂ ਐਸੀਆਂ ਐਸੀਆਂ ਵਸਤੂਆਂ ਮੰਗਦੇ ਹਾਂ ਜਿਹੜੀਆਂ ਵਸਤੂਆਂ ਨੇ ਕੁਝ ਸਮੇਂ ਬਾਅਦ ਖਤਮ ਹੋ ਜਾਣਾ ਹੈ। ਕਦੇ ਅਸੀਂ ਪਰਮੇਸ਼ਰ ਦੇ ਚਰਨ ਚਾ ਕੇ ਇਹ ਨਹੀਂ ਕਹਿੰਦੇ ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ ਦੇ ਨਾਮ ਸੰਤੋਖੀਆ ਉਤਰੈ ਮਨ ਕੀ। ਕਦੇ ਦਾਸ ਹੀ ਨਹੀਂ ਮੰਗਦੇ, ਹੇ ਮਹਾਰਾਜ ਨਾਮ ਦੇ ਸਾਨੂੰ, ਭਜਨ ਬੰਦਗੀ ਸਿਮਰਨ ਦੇ। ਔਰ ਜੇ ਕੋਈ ਮਹਾਂਪੁਰਸ਼ ਕਹਿੰਦੇ ਨੇ ਨਿਤਨੇਮ ਕਰਿਆ ਕਰੋ ਭਾਈ, ਅੰਮ੍ਰਿਤ ਵੇਲੇ ਉੱਠਿਆ ਕਰੋ, ਅੰਮ੍ਰਿਤ ਵੇਲਾ ਸੰਭਾਲਿਆ ਕਰੋ, ਕਹਿੰਦੇ ਇਹ ਬਾਬੇ ਨਹੀਂ ਚਾਹੀਦੇ ਸਾਨੂੰ, ਤਾਂ ਉਹ ਬਾਬੇ ਚਾਹੀਦੇ ਆ ਜਿਹੜੇ ਹੱਥ ਉੱਤੇ ਸਰੋਂ ਜਮਾਉਂਦੇ ਹੋਣ। ਫਿਰ ਦੂਸਰੇ ਬਾਬਿਆਂ ਦੀ ਲੋੜ ਪੈ ਜਾਂਦੀ ਹੈ। ਪਰ ਜਦੋਂ ਤੁਸੀਂ ਖੁਦ ਬੰਦਗੀ ਕਰਨ ਲੱਗ ਗਏ, ਨਾਮ ਜਪਣਾ ਸ਼ੁਰੂ ਕਰ ਦਿੱਤਾ, ਭਜਨ ਵਿੱਚ ਪ੍ਰਵਿਰਤ ਹੋ ਗਏ, ਤੁਹਾਨੂੰ ਗੁਰੂ ਸਾਹਿਬ ਤੋਂ ਬਿਨਾਂ ਕਿਸੇ ਵਸਤੂ ਦੀ ਲੋੜ ਹੀ ਨਹੀਂ। ਜਬ ਤੇਰੇ ਦਿਲ ਦਰਪਣ ਕੀ ਸਫਾਈ ਹੋ ਜਾਏਗੀ, ਬਾਦਸ਼ਾਹੀ ਤੋਂ ਕਿਆ ਬਲਾਗ ਹੈ, ਖੁਦ ਖੁਦਾਈ ਹੋ ਜਾਏਗੀ। ਤੇਰੇ ਵਿੱਚ ਤੇ ਪਰਮੇਸ਼ਰ ਵਿੱਚ ਕੋਈ ਫਰਕ ਨਹੀਂ ਰਹਿ ਜਾਣਾ। ਇਕੱਲੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਰਗਾਹ 'ਚੋਂ ਸਾਜੇ ਨਿਵਾਜੇ ਆਏ ਸੀ, ਦੂਸਰੇ ਪਾਤਸ਼ਾਹ ਜੀ ਤਾਂ ਦੁਕਾਨਦਾਰੀ ਕਰਦੇ ਹੁੰਦੇ ਸੀ, ਦੂਸਰੇ ਪਾਤਸ਼ਾਹ ਜੀਆਂ ਦੀ ਦੁਕਾਨ ਸੀ। ਉਹਨਾਂ ਦੇ ਸਹੁਰੇ ਨੇ ਕਿਹਾ ਦੇਵੀ ਦੀ ਯਾਤਰਾ 'ਤੇ ਜਾ, ਅਤੇ ਜਾਂਦੇ ਜਾਂਦਿਆਂ ਨੇ ਸ੍ਰੀ ਗੁਰੂ ਨਾਨਕ ਦੇਵ ਜੀਆਂ ਦਾ ਦੀਦਾਰ ਕੀਤਾ ਕਰਤਾਰਪੁਰ। ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਸੱਚੇ ਪਾਤਸ਼ਾਹ ਜੋਗੇ ਹੀ ਰਹਿ ਗਏ ਆ ਭਾਈ ਲਹਿਣਾ, ਔਰ ਦੂਸਰੇ ਪਾਤਸ਼ਾਹ ਬਣ ਗਏ। ਸ੍ਰੀ ਗੁਰੂ ਅਮਰਦਾਸ ਮਹਾਰਾਜ 62 ਸਾਲ ਦੀ ਉਮਰ ਹੋ ਚੁੱਕੀ ਸੀ, 22 ਵਾਰੀ ਗੜਮੁਕਤੇਸ਼ਵਰ ਗੰਗਾ ਮਈਆ ਦੇ ਇਸ਼ਨਾਨ ਕਰੇ ਆਏ ਸਨ, ਹਜੇ ਤੱਕ ਮਨ ਸ਼ਾਂਤ ਨਹੀਂ ਸੀ ਹੋਇਆ, ਹਜੇ ਤੱਕ ਕੇਵਲ ਇੱਕੋ ਹੀ ਬੇਨਤੀ ਕਰੀ ਜਾਂਦੇ ਸਨ। ਕਿਹੜੀ ਬੇਨਤੀ ਕਰਦੇ ਸਨ ਆਪਾਂ ਵੀ ਕਰੀਏ। ਤੂਤਾ ਕੂਕਦਾਰ ਦਿਨ
ਸੱਚੇ ਪਾਤਸ਼ਾਹ ਜੀ ਇਹ ਕਹਿੰਦੇ ਨੇ ਕਿ ਮੈਂ ਰੋਜ਼ ਚਿੰਤਨ ਕਰਦਾ ਰਹਾਂ, ਐਸੀ ਦਇਆ ਦ੍ਰਿਸ਼ਟੀ ਹੋ ਗਈ ਇਸ ਸੰਸਾਰ ਤੇ ਸਾਨੂੰ ਕਰਕੇ ਵਿਖਾਇਆ। ਬਜ਼ੁਰਗ ਹੋ ਕੇ 62 ਸਾਲ ਦੀ ਉਮਰ ਵਿੱਚ ਹੋ ਕੇ ਕਈ ਗ੍ਰੰਥਾਂ 'ਚ 72 ਸਾਲ ਵੀ ਲਿਖਿਆ ਹੋਇਆ, ਇੰਨੀ ਕੁ ਸੇਵਾ ਕੀਤੀ, ਆਪਣਾ ਆਪ ਕੁਰਬਾਨ ਕਰ ਦਿੱਤਾ। ਅਤੇ ਅਸੀਂ ਕਹਿੰਦੇ ਜੀ ਅੰਮ੍ਰਿਤ ਵੇਲਾ ਨਹੀਂ ਸਤ ਸੰਭਾਲ ਹੋਣਾ, ਹੋਰ ਤੁਸੀਂ ਜੋ ਕਹੋਗੇ ਕਰਨ ਵਾਸਤੇ ਤਿਆਰ। ਫਿਰ ਕਹਿ ਦਈਏ ਦਸਵੰਧ ਕੱਢ ਲਿਆ ਕਰੋ, ਕਹਿੰਦੇ ਇਹ ਵੀ ਨਹੀਂ ਹੋਣਾ, ਹੋਰ ਦੱਸੋ। ਇਹ ਤਾਂ ਫਿਰ ਉਹ ਗੱਲ ਹੋ ਗਈ ਨਾ, ਇੱਕ ਮੁੰਡਾ ਘਰੋਂ ਤੁਰਿਆ, ਘਰ ਦੇ ਕੰਮਾਂ ਕਾਰਾਂ ਤੋਂ ਡਰਦਾ, ਸੰਤ ਬਣਨ ਦੀ ਤਿਆਰੀ ਦੇ ਵਿੱਚ ਹੋ ਗਿਆ। ਹੁਣ ਤੁਰਿਆ ਜਾਂਦਾ ਕਿਸੇ ਸਾਧੂ ਸੰਤ ਮਹਾਂਪੁਰਖਾਂ ਦੀ ਕੁਟੀਆ ਆ ਗਈ, ਮਹਾਂਪੁਰਖਾਂ ਕੋਲ ਰਹਿਣਾ ਸ਼ੁਰੂ ਕਰ ਦਿੱਤਾ। ਮਹਾਰਾਜ ਜੀ ਮੈਂ ਤੁਹਾਡੇ ਚਰਨਾਂ 'ਚ ਰਹਿਣ ਆਇਆ, ਕਿਰਪਾ ਕਰਕੇ ਮੈਨੂੰ ਗਿਆਨ ਬਖਸ਼ੋ, ਵਿੱਦਿਆ ਬਖਸ਼ੋ, ਮੈਂ ਪਰਮੇਸ਼ਵਰ ਦੀ ਪ੍ਰਾਪਤੀ ਕਰਨੀ ਚਾਹੁੰਦਾ। ਪਰ ਸੀ ਵਿਚਾਰਾ ਘਰੋਂ ਕੰਮ ਤੋਂ ਡਰਦਾ, ਸੰਤ ਬਣਨਾ ਚਾਹੁੰਦਾ। ਜਿਹੜੇ ਪੂਰਨ ਪੁਰਖ ਹੁੰਦੇ ਨੇ ਸਭਨਾਂ ਦੇ ਦਿਲਾਂ ਦੀ ਜਾਣਦੇ ਹੈ। ਉਹ ਕਹਿੰਦੇ ਰਹਿ ਲਾ ਭਾਈ ਬੇਟਾ, ਜਿਵੇਂ ਅਸੀਂ ਪਰਮੇਸ਼ਰ ਦੀ ਯਾਦ ਵਿੱਚ ਸਮਾਂ ਗੁਜ਼ਾਰਦੇ ਹਾਂ ਤੂੰ ਵੀ ਗੁਜ਼ਾਰੀ ਚੱਲ। ਉਹਨੇ ਸਾਧ ਸੰਗਤ ਜੀ ਰਹਿਣਾ ਸ਼ੁਰੂ ਕਰ ਦਿੱਤਾ। ਸੌਣ ਭਾਦੋਂ ਦੇ ਦਿਨ ਆ ਗਏ, ਮਹਾਂਪੁਰਸ਼ ਕਹਿੰਦੇ ਝੜੀਆਂ ਬੜੀਆਂ ਲੱਗਦੀਆਂ ਨੇ, ਮੀਂਹ ਕਈ ਕਈ ਦਿਨ ਪੈਂਦਾ ਰਹਿੰਦਾ ਹੈ, ਇਉਂ ਕਰ ਜੰਗਲ ਦੇ ਵਿੱਚ ਜਾ ਕੇ ਲੱਕੜਾਂ ਵੀ ਲੈ ਕੇ ਆਉਣੀਆਂ ਹਨ, ਆਪਣੀ ਕੁਟੀਆ ਪ੍ਰਾਣੀ ਹੈ, ਇਹਦੀ ਛੱਤ ਦੇ ਉੱਤੇ ਮਿੱਟੀ ਵੀ ਚੜਾਉਣੀ ਹੈ, ਚੱਲ ਆਪਾਂ ਪਹਿਲਾਂ ਮਿੱਟੀ ਚੜਾ ਦਿੰਦੇ ਹਾਂ। ਉਹਨੇ ਸੋਚਿਆ ਮਨਾ ਕੰਮ ਤੋਂ ਡਰਦੇ ਤਾਂ ਬਾਬੇ ਬਣੇ ਸਾਂ, ਇੱਥੇ ਫਿਰ ਬਾਬੇ ਨੇ ਘੇਰ ਲਿਆ, ਕੰਮ ਕਰਾਉਣ ਲੱਗ ਗਿਆ, ਇਹ ਤਾਂ ਕੰਮ ਗਲਤ ਜਿਹਾ ਹੋ ਗਿਆ। ਹੁਣ ਆਪਣੇ ਚਲਾਕ ਦਿਮਾਗ ਦੇ ਨਾਲ ਸੇਵਾ ਤੋਂ ਬਚਣ ਦੀਆਂ ਤਰਕੀਬਾਂ ਸੋਚਦਾ, ਕੋਈ ਥਿਊਰੀ ਲੱਭਦਾ ਕਿਵੇਂ ਕਿਵੇਂ ਬੱਚਾ ਮੈਨੂੰ ਸੇਵਾ ਨਾ ਕਰਨੀ ਪਏ। ਅਸੀਂ ਦੱਸ ਰਹੇ ਸੀ ਵੀ ਜੇ ਕਹੀਏ ਅੰਮ੍ਰਿਤ ਵੇਲੇ ਉੱਠਿਆ ਕਰੋ, ਕਹਿੰਦੇ ਉੱਠਿਆ ਨਹੀਂ ਜਾਣਾ, ਨਿਤਨੇਮ ਕਰਿਆ ਕਰੋ, ਕਰਿਆ ਨਹੀਂ ਜਾਣਾ। ਅਸੀਂ ਤਾਂ ਪੜ੍ਹੇ ਹੋਏ ਨਹੀਂ ਹੈਗੇ, ਊਂ ਪੜ੍ਹੇ ਹੋਏ ਨਹੀਂ, ਮੋਬਾਈਲਾਂ ਦੇ ਉੱਤੇ ਅੰਗਰੇਜ਼ੀ 'ਚ ਮੈਸੇਜ ਬਥੇਰੇ ਪੜ੍ਹ ਲੈਂਦੇ ਨੇ, ਊਂ ਪੜ੍ਹੇ ਹੋਏ ਨਹੀਂ ਗੇ। ਪੈਸੇ 1,00,000 ਰੁਪਈਆ ਗਿਣਾ ਦਿਓ, ਉਹ ਵੀ ਗਿਣ ਲੈਣਗੇ, ਊਂ ਅਨਪੜ੍ਹ ਦੇ, ਪਤਾ ਨਹੀਂ ਕਿਹੜੀ ਪੜ੍ਹਾਈ ਕਿੱਥੋਂ ਪੜ੍ਹ ਲਈ ਭਾਈ, ਗੁਰੂ ਵਾਲੀ ਪੜ੍ਹਾਈ ਆਉਂਦੀ ਨਹੀਂ, ਬਾਕੀ ਸਾਰੀਆਂ ਪੜ੍ਹਾਈਆਂ ਜਾਣਦਾ। ਫਿਰ ਸਾਧ ਸੰਗਤ ਜੀ ਦਾਨ ਸੰਬੰਧ ਕੱਢਣ ਨੂੰ ਕਹਿ ਦਿਓ, ਕਹਿੰਦੇ ਉਹ ਵੀ ਨਹੀਂ ਨਿਕਲਦਾ। ਹੁਣ ਇਹਨੇ ਤਰਕੀਬ ਸੋਚ ਲਈ, ਮਹਾਰਾਜ ਜੀ ਕੁਟੀਆ ਦੀ ਛੱਤ ਹੈ ਉੱਚੀ, ਤੁਹਾਡਾ ਸਿਰ ਹੈ ਨੀਵਾਂ, ਮੈਂ ਮਹਾਰਾਜ ਤੁਹਾਡਾ ਸ਼ਗਿਰਦ, ਤੁਹਾਡਾ ਸੇਵਾਦਾਰ, ਮੈਂ ਆਪਦੇ ਪੈਰਾਂ ਸਮੇਤ ਛੱਤ ਤੇ ਚੜਾਂਗਾ, ਮੇਰੇ ਪੈਰ ਤੁਹਾਡੇ ਪਾਵਨ ਪਵਿੱਤਰ ਸੀਸ ਤੋਂ ਉੱਚੇ ਹੋ ਜਾਣਗੇ, ਮੈਂ ਤੁਹਾਡੀ ਹੋਰ ਬੇਅਦਬੀ ਨਹੀਂ ਕਰਨੀ ਚਾਹੁੰਦਾ। ਪਹਿਲਾਂ ਤੁਸੀਂ ਇਹ ਥੱਲਿਓ ਇੱਟਾਂ ਬੱਟੇ ਜਾਂ ਜੋ ਉਸ ਵੇਲੇ ਰੋੜੇ ਮਿੱਟੀ ਦੇ ਉਹ ਐਂ ਵਗਾ ਕੇ ਉੱਤੇ ਸੁੱਟ ਦਿਓ, ਬਾਅਦ ਵਿੱਚ ਆਪੇ ਉੱਪਰ ਚੜ੍ਹ ਕੇ ਬਨੇਰੇ ਦੇ ਨਾਲ ਨਾਲ ਲਗਾ ਦਿਓ, ਮੈਂ ਨਹੀਂ ਚੜ੍ਹ ਸਕਦਾ ਉੱਤੇ, ਤੁਹਾਡੀ ਬੇਅਦਬੀ ਹੋ ਜਾਊ। ਸੰਤ ਸਮਝ ਗਏ ਕਿ ਮੁੰਡਾ ਚੇਲਾ ਨਹੀਂ ਬਣਦਾ ਆ, ਇਹ ਗੁਰੂ ਬਣਨ ਦੇ ਵਾਸਤੇ ਆਇਆ, ਤਾਂ ਪਹਿਲਾਂ ਹੀ ਗੁਰੂ ਹੈ, ਇਹਨੇ ਕੀ ਚੇਲਾ ਬਣਨਾ। ਮਹਾਂਪੁਰਸ਼ਾਂ ਨੇ ਪਹਿਲਾਂ ਹੌਲੀ ਹੌਲੀ ਉਹ ਪੌੜੀ ਲਗਾ ਲਈ, ਬਾਲਟੀ ਦੇ ਵਿੱਚ ਪਾ ਪਾ ਕੇ ਮਿੱਟੀ ਪਹਿਲਾਂ ਸਾਰੀ ਕੁਟੀਆ ਦੇ ਉੱਤੇ ਪਹੁੰਚਦੀ ਕੀਤੀ, ਬਾਅਦ ਵਿੱਚ ਆਲੇ ਦੁਆਲੇ ਬਨੇਰੇ ਤੇ ਸਾਰੀ ਛੱਤ ਦੇ ਉੱਤੇ ਉਹ ਫੇਰ ਦਿੱਤੀ। ਮਹਾਂਪੁਰਸ਼ ਕਹਿੰਦੇ ਬੇਟਾ ਕਣੀਆਂ ਆਉਣ ਲੱਗ ਗਈਆਂ, ਜੰਗਲ ਵਿੱਚ ਜਾ ਥੋੜੇ ਜਿਹੇ ਡੱਕੇ ਇਕੱਠੇ ਕਰ ਲਿਆ। ਕਹਿੰਦਾ ਮਹਾਰਾਜ
फिर सोच लिया भी तो फिर कम नू कहता बाबे तो बैठने नहीं देंदे। मैं तो सोचा सी गिरियां बदाम खाण नू मिलणगे बाबिया दे नाल, वधिया वधिया पदार्थ छकण नू मिलणगे बाबिया दे नाल, तां कम्मे कराई जांदे आ। राणा साहब संत महाराज दीआं बड़ियां मंझां रखियां, कई लोग तां ਉਹ ਮੱਝਾਂ ਦੇ ਦਰਸ਼ਨ ਦੀਦਾਰ ਕਰਨ ਜਾਂਦੇ, ਬੜੀ ਸਾਰੀ ਖੇਤੀ। ਮਹਾਂਪੁਰਸ਼ਾਂ ਦੇ ਜਿਹੜੇ ਉਸਤਾਦ ਸਨ ਸ਼੍ਰੀਮਾਨ ਸੰਤ ਬਾਬਾ ਆਤਰ ਸਿੰਘ ਜੀ, 300 ਕਿੱਲੇ ਦੀ ਖੇਤੀ ਆਪ ਫੁਲਦਾਂ ਦੇ ਨਾਲ ਕਰਿਆ ਕਰਦੇ। ਰਾਣਾ ਸਾਹਿਬ ਸੰਪਰਦਾਇ ਦੇ ਵਿੱਚ ਕਿਰਤੀ ਸਾਧੋ ਸਾਧ ਸੰਗਤ ਜੀ, ਤੁਸੀਂ ਆਇਓ ਕਿਤੇ, ਅਸੀਂ ਖੁਦ ਖੇਤੀ ਕਰਦੇ ਹਾਂ, ਆਇਓ ਕਿਤੇ ਦਰਸ਼ਨ ਦੀਦਾਰੇ ਬਖਸ਼ਿਓ। ਹੁਣ ਸਾਧ ਸੰਗਤ ਜੀਓ ਕਹਿਣ ਲੱਗਿਆ ਵੀ ਬਾਬੇ ਨੇ ਤਾਂ ਫਿਰ ਮੈਨੂੰ ਜੰਗਲ ਵੱਲ ਨੂੰ ਭੇਜ ਦੇਣਾ, ਇਹ ਤਾਂ ਬੜੀ ਮਾੜੀ ਗੱਲ ਹੋ ਗਈ। ਕਹਿਣ ਲੱਗਿਆ ਬਾਬਾ ਜੀ ਇਹ ਵੀ ਨਹੀਂ ਹੋ ਸਕਦਾ, ਤੁਸੀਂ ਇੱਥੇ ਖੜੇ, ਮੈਂ ਜੰਗਲ ਨੂੰ ਜਾਵਾਂਗਾ, ਤੁਹਾਡੇ ਵੱਲ ਨੂੰ ਮੇਰੀ ਪਿੱਠ ਹੋ ਜਾਣੀ ਹੈ, ਆਪੇ ਹੀ ਜਾਓ ਜੰਗਲ ਦੇ ਵਿੱਚ। ਸੋਚਦਾ ਮੈਂ ਜਾਊਂਗਾ, ਲੱਕੜਾਂ ਇਕੱਠੀਆਂ ਕਰੂੰਗਾ, ਫਿਰ ਕਿਸੇ ਨੇ ਉੱਥੇ ਚੁਕਾਉਣੀ ਨਹੀਂ ਹੈ ਭਰੀ ਮੈਨੂੰ ਸਿਰ ਦੇ ਉੱਪਰ, ਆਪੇ ਜ਼ੋਰ ਜ਼ੋਰ ਲਾ ਕੇ ਚੱਕਾਂਗੇ, ਦੁਬੇ ਤਰੇ ਬਾਬੇ ਨੂੰ ਜਵਾਬ ਹੀ ਦੇ ਦਿਓ। ਜਵਾਬ ਦਿੱਤਾ, ਮਹਾਂਪੁਰਸ਼ ਗਏ ਜੰਗਲ ਵਿੱਚ ਜਾ ਕੇ, ਡੱਕੇ ਇਕੱਠੇ ਕੀਤੇ, ਭਰੀ ਬੰਨੀ ਸਿਰ 'ਤੇ ਤਰੀ ਆ ਗਏ। ਆਉਣ ਦੀ ਦੇਰੀ ਸੀ, ਮੀਂਹ ਪੈਣ ਲੱਗ ਗਿਆ, 3-4 ਦਿਨ ਮੀਂਹ ਪੈਂਦਾ ਰਿਹਾ। 4th-5th ਦਿਨ ਇੱਕ ਬੀਬੀ ਭੈਣ ਮਾਤਾ ਖੀਰ ਅਤੇ ਮਾਲ ਕੂੜੇ ਬਣਾ ਕੇ ਲੈ ਕੇ ਆਉਂਦੀ ਹੈ, ਕਹਿੰਦੀ ਮਹਾਂਪੁਰਸ਼ੋ ਮੈਂ ਸੋਚਿਆ ਵੀ 3-4 ਦਿਨ ਹੋ ਗਏ, ਖਨੀ ਤੁਸੀਂ ਭੋਜਨ ਛਕਿਆ, ਖਨੀ ਨਹੀਂ ਛਕਿਆ, ਆ ਲਓ ਤੁਸੀਂ ਖੀਰ ਕੂੜੇ ਛਕੋ। ਮਹਾਂਪੁਰਸ਼ੋ ਚੇਲੇ ਨੂੰ ਕਹਿਣ ਲੱਗੇ ਬੇਟਾ ਆ ਲੈ ਫੜ ਖੀਰ ਕੂੜੇ ਪਕੜ ਲੈ ਛਕ ਲੈ। ਕਹਿੰਦਾ ਬਾਬਾ ਜੀ ਚਾਹੇ ਜਾਨ ਚਲੀ ਜਾਏ, ਤੀਜਾ ਵਚਨ ਨਹੀਂ ਮੈਂ ਤੁਹਾਡਾ ਮੋੜਦਾ, ਤੀਜਾ ਵਚਨ ਤੁਹਾਡਾ ਮੰਨਾਂਗਾ। ਨਾ ਤਾਂ ਕੋਠੇ ਤੇ ਚੜ੍ਹਨ ਨੂੰ ਤਿਆਰ ਸੀ ਮਿੱਟੀ ਲਿਪਣ ਵਾਸਤੇ, ਨਾ ਸਾਧ ਸੰਗਤ ਜੀ ਜੰਗਲਾਂ 'ਚੋਂ ਲੱਕੜਾਂ ਲਿਆਉਣ ਵਾਸਤੇ, ਅਤੇ ਜਦੋਂ ਮਾਲ ਕੂੜੇ ਖੀਰ ਕੂੜੇ ਛਕਣ ਦਾ ਟਾਈਮ ਆਇਆ, ਕਹਿੰਦਾ ਬਾਬਾ ਜੀ ਚਾਹੇ ਜਾਨ ਚਲੀ ਜਾਏ। ਉਹ ਜਿੰਨੇ 15-20 ਕੂੜੇ ਆਏ ਸੀ, ਖੀਰ ਦਾ ਡੋਲੂ ਭਰਿਆ ਸਾਰੇ ਖਾ ਗਿਆ। ਕਈ ਐਸੇ ਵੀ ਹੁੰਦੇ ਗਏ, ਐਸੇ ਵੀ ਉਹਨਾਂ ਨੂੰ ਬਾਣੀ 'ਚ ਲਿਖਿਆ ਭੇਖ ਦਿਖਾਏ ਜਗਤ ਕੋ ਲੋਗਨ ਕੋ ਵਸ ਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੋਲੇਨ। ਉਹਨਾਂ ਦੇ ਨਾਲ ਕੋਈ ਭਲਵਾਨ ਸੀ ਨਹੀਂ ਵਰਤੀ, ਸਖਤ ਲਫ਼ਜ਼ਾਂ ਦੇ ਵਿੱਚ ਸਤਿਗੁਰਾਂ ਨੇ ਕਹਿਤਾ ਉਹ ਤੇਰਾ ਗੋਵੇ ਨਰਕਾਂ ਦੇ ਵਿੱਚ।
ਅੱਜ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜਦੋਂ ਦੇਵੀ ਦੀ ਯਾਤਰਾ ਜਾਂ ਗੜ੍ਹ ਮੁਕਤੇਸ਼ਵਰ ਦੀ ਯਾਤਰਾ ਕਰਕੇ ਵਾਪਸ ਮੁੜ ਰਹੇ ਸਨ, ਦੁਰਗਾ ਦੱਤ ਪੰਡਿਤ ਨੇ ਦੱਸਿਆ ਚਰਨਾਂ ਦੀ ਰੇਖਾ ਦੇਖ ਕੇ ਤੂੰ ਨਗੁਰਾਈ ਤੁਰਿਆ ਫਿਰਦਾ, ਹਜੇ ਤੱਕ ਤੂੰ ਗੁਰੂ ਨੇ ਧਾਰਨ ਕੀਤਾ ਤਾਂ ਹੀ ਤੇਰੀ ਪਦਮ ਰੇਖਾ ਨੇ ਚਮਤਕਾਰ ਨਹੀਂ ਦਿਖਾਇਆ। ਮਨ ਉਦਾਸ ਹੋ ਗਿਆ ਵੀ ਮੈਂ ਚੱਕਰਵਰਤੀ ਬਾਦਸ਼ਾਹ ਬਣਨਾ ਚਾਹੀਦਾ ਸੀ ਜਾਂ ਮੈਂ ਪੂਰਨ ਗੁਰੂ ਬਣਨਾ ਚਾਹੀਦਾ ਸੀ, ਇਹ ਹਜੇ ਤੱਕ ਮੈਂ ਆਹੀ ਤੁਰਿਆ ਫਿਰਦਾ। ਹੁਣ ਸਾਧ ਸੰਗਤ ਜੀ, ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਦੋ ਪੰਡਿਤਾਂ ਦਾ ਜ਼ਿਕਰ ਆਉਂਦਾ ਹੈ। ਦੂਸਰੇ ਪੰਡਿਤ ਨੇ ਵੀ ਇਸੇ ਤਰ੍ਹਾਂ ਦੱਸਿਆ। ਹੁਣ ਮਹਾਰਾਜ ਜੀ ਆਪਣੀ ਜੇਬ ਦੇ ਵਿੱਚੋਂ ਕੱਢ ਕੇ 2 ਰੁਪਈਏ ਉਹਨੂੰ ਦਿੰਦੇ ਨੇ, ਕਹਿੰਦੇ ਲੈ ਬੇਟ 2 ਰੁਪਈਏ ਲੈ ਲਾ, ਤੂੰ ਬੜੀਆਂ ਸੋਹਣੀਆਂ ਗੱਲਾਂ ਕਰਦਾ। ਪੰਡਿਤ ਕਹਿੰਦੇ ਮਹਾਰਾਜ ਆਏ ਨਹੀਂ ਅਸੀਂ 2 ਰੁਪਈਏ ਲੈਣੇ, ਹੁਣ ਅਸੀਂ ਉਦਣ ਲਵਾਂਗੇ ਜਦੋਂ ਤੁਸੀਂ ਤਖਤਾਂ ਦੇ ਉੱਤੇ ਸੁਭਾਏ ਮਾਨ ਹੋ ਗਏ, ਲੱਭ ਲੈਣਾ ਅਸੀਂ ਤੁਹਾਨੂੰ, ਤੁਹਾਡੀ ਚਰਨ ਰੇਖਾ ਦੇਖ ਲਈ ਹੈ, ਅਸੀਂ ਆਪ ਤੁਹਾਨੂੰ ਲੱਭਾਂਗੇ, ਖੋਜਾਂਗੇ, ਭਾਲਾਂਗੇ ਅਸੀਂ ਤੁਹਾਨੂੰ, ਤੁਸੀਂ ਜਾ ਕੇ ਗੁਰੂ ਧਾਰਨ ਕਰੋ। ਗੁਰੂ ਅਮਰਦਾਸ ਜਦੋਂ ਵਾਪਸ ਆ ਗਏ, ਆ ਕੇ ਕੋਠੇ ਦੇ ਉੱਪਰ ਛੱਤ ਦੇ ਉੱਤੇ ਮੰਜਾ ਡਾਹਿਆ, ਆਰਾਮ ਕਰ ਰਹੇ ਨੇ। ਆਰਾਮ ਕਿੱਥੇ ਹੋਣਾ ਸੀ ਭਾਈ, ਜਿਨ੍ਹਾਂ ਨੂੰ ਪਰਮੇਸ਼ਰ ਨੂੰ ਮਿਲਣ ਦੀ ਇੱਛਾ ਹੋਵੇ ਉਹਨਾਂ ਨੂੰ ਨੀਂਦ ਨਹੀਂ ਆਉਂਦੀ ਹੁੰਦੀ, ਉਹ ਤਾਂ ਇਹ ਸੋਚਦੇ ਸਨ ਕਿ ਮੇਰਾ ਕਿਤਨਾ ਜੀਵਨ ਪਰਮੇਸ਼ਰ ਨੂੰ ਮਿਲੇ ਤੋਂ ਬਗੈਰ ਹੀ ਚਲਿਆ ਗਿਆ, ਮੇਰੀ 62 ਸਾਲ ਦੀ ਜਾਂ ਇੱਕ ਗ੍ਰੰਥਕਾਰ 72 ਸਾਲ ਦੀ ਉਮਰ ਲਿਖਦਾ ਹੈ, ਇੰਨੀ ਉਮਰ ਮੇਰੀ ਪਰਮੇਸ਼ਰ ਦੇ ਮਿਲਾਪ ਤੋਂ ਬਿਨਾਂ ਹੀ ਲੰਘ ਗਈ, ਪਤਾ ਨਹੀਂ ਅੱਜ ਮਰੇ ਕੱਲ੍ਹ ਦੂਜਾ ਦਿਨ ਹੋ ਜਾਏਗਾ, ਕਦੋਂ ਮੈਨੂੰ ਅਕਾਲ ਪੁਰਖ ਦਾ ਮਿਲਾਪ ਹੋਏਗਾ। ਮਨ ਉਦਾਸ ਜਿਹਾ ਹੋ ਗਿਆ। ਸਾਰੀ ਰਾਤ ਉਹਨਾਂ ਦੀ ਗਿੱਟਿਆਂ ਗਿਣਦਿਆਂ ਦੀ ਲੰਘ ਗਈ। ਅੰਮ੍ਰਿਤ ਵੇਲਾ ਹੋਇਆ, ਨੀਚੇ ਵਾਲੇ ਕਮਰਿਆਂ ਦੇ ਵਿੱਚੋਂ ਆਵਾਜ਼ ਆ ਰਹੀ ਹੈ, ਬਲਿਹਾਰੀ ਗੁਰ ਆਪਣੇ ਦਿਓ ਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਕਹਿੰਦੇ ਕਮਾਲ ਹੋ ਗਈ, ਮੈਨੂੰ ਗੁਰੂ ਨਹੀਂ ਮਿਲਿਆ, ਮੈਂ ਗੁਰੂ ਤੋਂ ਅਧੂਰਾ ਰਹਿ ਗਿਆ ਤੇ ਮੇਰੇ ਘਰੋਂ ਗੁਰੂ ਦੀ ਆਵਾਜ਼ ਆ ਰਹੀ ਹੈ, ਗੁਰੂ ਦਾ ਜ਼ਿਕਰ ਕੀਤਾ ਜਾ ਰਿਹਾ ਹੈ। ਪੌੜੀ ਉੱਤਰ ਕੇ ਜਦੋਂ ਨੀਚੇ ਆਏ, ਉਹਨਾਂ ਦੇ ਭਰਾ ਦੀ ਨੂੰਹ ਰਾਣੀ ਆਪਣੇ ਮੁਖ ਤੋਂ ਇਉਂ ਕਹਿ ਰਹੀ ਹੈ, ਜਾਵਾਂ ਬਲਿਹਾਰ ਜੀ ਮੈਂ ਆਪਣੇ ਗੁਰਾਂ
सच्चे पातशाह जी दी बाणी पंगति सुन के मन आनंदित हो गया। आके पुछदे बेटा ये बाणी तू कित्थों पढ़दी है, किहदी बाणी है, कृपा करके सानू दस ता सही जरा। हुण दस्या कि हे पिता जी सहुरे दे भरा सन, हे पिता जी ये बाणी है श्री गुरु नानक देव सच्चे पातशाह महाराज दी। श्री गुरु नानक देव सच्चे पातशाह महाराज दी बाणी है। उन्होंने तो शरीर का कर लिया ओला, हुण उन्हां दी थां ते मेरे पिता जी सुभाए मान ने उन्हें कहन लगे भी मैनूं दर्शन करा, उन्हां दे मैं दर्शन करने चाहुंदे। कहन लगे हे महाराज सानूं हुक्म नहीं है जाण दा, सतगुरां दा हुक्म है कि जदों असीं बुलाईए बेटा उदों ही आउणा है। कहन लगे मैं तेरे करके उन्हां तों माफ़ी मंग लवांगा, पर मैनूं मिलाप जरूर करवा। हुण नूंह राणी लै के तुर पैंदी गए बीबी अमरो जी, जदों गए उत्थे जाके दर्शन दीदार कीते मन आनंदित हो गया। गुरां दे दर्शन करके गुरां दे होके रह गए। हुण जदों 11 साल सेवा कीती गागर ढोण दी, 11 साल थोड़े नहीं हुंदे, 72 साल दे बजुर्ग ने सेवा करनी, 82 साल दी उम्र दे विच गुरता गुरगद्दी ते सुभाए मान होना, साध संगत जी छोटियां गल्लां नहीं हुंदियां। हुण जदों सेवा कर लई तख्तां ते विराजमान हो गए, फिर जोगी आया। असीं वचन कर रहे सां कल्ला भेख दिखाउण वाला जोगी प्रवान नहीं हैगा। जोगी किहनूं कहिंदे ने? हुण जोगी आ गया, आके पुछदा कि इस गद्दी दे उत्ते कौन सुभाए मान है। हुण गुरमुख प्यारे दसदे ने जी कि इस गुरता गुरगद्दी दे उत्ते पहला सन श्री गुरु नानक देव सच्चे पातशाह महाराज, फिर सन श्री गुरु अंगद देव सच्चे पातशाह महाराज, ते हुण इस गुरता गुरगद्दी दे उत्ते कन श्री गुरु अमरदास सच्चे पातशाह महाराज। हो सानू दर्शन कराओ, असीं दीदार करने चाहुंदे आ। जदों जाके सतगुरु नूं नमस्कार कीती दीदार कीते, कहिंदे गुरु महाराज पहचान लिया सानूं असीं कौण आ। महाराज मुस्कुरा के कहिंदे हाँ, जेब दे विच्चों 2 रुपये कढ़ के कहिंदे तुसीं सानूं दस्सिया सी कि गुरु धारण कर लो, तुहाडी दक्षिणा दा भार साडे सिर दे उत्ते हजे खड़ा है, आ लो 2 रुपये। पंडित जी कहन लगे महाराज 2 रुपये नहीं लेने, तुसी तां अपना जीवन सुधार लिया, कृपा करो मैं इस जीवन दा अंतकाल करना चाहुंदा अते तुहाडे घरे तुहाडे पोतरे पड़ पोतरे दे रूप विच जन्म लेना चाहुंदा। देखो ना गल्लां नाल तां बंदा बड़ी दूर तक पहुंच जांदा है, कृपा तो बिना भगती शक्ति तो बिना तां कुछ हो ही नहीं ना सकदा। हुण उत्थे महाराज कह भी सकदे सी जी साडे वर्गे हुंदे तू कौण है भाई, मैं तां तैनूं जाणदा नहीं, इन्नी दुनिया मैनूं नमस्कारां करदी है, तू कित्थों आ गया, साडे कोल 4 पैसे आ जाण असीं गरीब मित्र नूं भुल जांदे आ। उस गरीब मित्र नूं भुल जांदे आ जिहने औखे वेले सानूं 2 रोटियां दित्तियां सी। पर गुरु महाराज पता सानू की ज्ञान कराउंदे ने, ओ भावे राजे महाराजे बन
ਜਿੱਥੇ ਨੀਚ ਸੰਭਾਲੀਅਨ ਜਿੱਥੇ ਨਦਰ ਤੇਰੀ ਬਖਸ਼ਿਸ਼। ਹੇ ਮਹਾਰਾਜ, ਤੁਸੀਂ ਉਸਨੂੰ ਪਹਿਚਾਣ ਲਿਆ, ਉਹਨੂੰ 2 ਰੁਪਈਏ ਭੇਟਾਂ ਦੇ ਬਦਲੇ ਦੇ ਵਿੱਚ ਉਹਨਾਂ ਦੇ ਸਨ 2 ਸਪੁੱਤਰ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੇ। 2 ਸਪੁੱਤਰ ਸਨ, ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ। ਬਾਬਾ ਮੋਹਰੀ ਜੀਆਂ ਦੇ ਘਰ ਔਲਾਦ ਹੋ ਚੁੱਕੀ ਸੀ। ਬਾਬਾ ਮੋਹਨ ਜੀ ਸਨ ਬ੍ਰਹਮ ਗਿਆਨੀ ਤਤਵੇ ਤੇ ਸਦੀਵ ਕਾਲ ਆਪਣੀ ਬਿਰਤੀ ਦਸਮ ਦੁਆਰ ਦੇ ਵਿੱਚ ਲਗਾ ਕੇ ਰੱਖਿਆ ਕਰਦੇ ਸਨ। ਉਹਨਾਂ ਦੇ ਘਰੇ ਔਲਾਦ ਨਹੀਂ ਸੀ ਕੋਈ ਕੋਈ। ਅੱਜ ਸ਼੍ਰੀ ਗੁਰੂ ਅਮਰਦਾਸ ਜੀ ਨੇ ਕਹਿ ਦਿੱਤਾ ਕਿ ਉਹਨਾਂ ਦੇ ਘਰੇ ਔਲਾਦ ਹੋਵੇਗੀ, ਉਹਨਾਂ ਦੇ ਘਰੇ ਪੋਤਰੇ ਦੇ ਰੂਪ ਦੇ ਵਿੱਚ ਤੁਸੀਂ ਜਨਮ ਲਓਗੇ। ਹੁਣ ਸਾਧ ਸੰਗਤ ਜੀ, ਬਾਬਾ ਮੋਹਨ ਤੇ ਮੋਹਰੀ ਜੀ 2 ਭਰਾ ਨੇ, ਇਹਨਾਂ ਦੇ ਘਰੇ ਜਨਮ ਲਿਆ ਬਾਬਾ ਆਨੰਦ ਜੀ ਨੇ, ਔਰ ਇਹਨਾਂ ਦੇ ਘਰੇ ਜਨਮ ਲਿਆ ਬਾਬਾ ਸੁੰਦਰ ਜੀ ਨੇ, ਜਿਹੜੇ ਯੋਗੀ ਨੇ। ਸਤਿਗੁਰਾਂ ਦੀ ਚਰਨਾਂ ਦੀ ਲਕੀਰ ਦੇਖ ਕੇ ਦੱਸਿਆ ਸੀ ਕਿ ਗੁਰੂ ਧਾਰਨ ਕਰ ਲਓ, ਤੁਹਾਡਾ ਸੰਸਾਰ ਤੇ ਆਇਆ ਸਫਲਾ ਹੋ ਜਾਵੇਗਾ। ਅੱਜ ਉਸ ਯੋਗੀ ਨੂੰ ਆਪਦੇ ਘਰੇ ਪੜਪੋਤਰੇ ਦੇ ਰੂਪ ਦੇ ਵਿੱਚ ਜਨਮ ਦਵਾ ਦਿੱਤਾ। ਐਡੀ ਵੱਡੀ ਤਾਕਤ ਤੇ ਐਡੀ ਵੱਡੀ ਪਾਵਰ ਦੇ ਮਾਲਕ ਤੇ ਉਹਨਾਂ ਵੱਲੋਂ ਉਚਾਰਨ ਕੀਤੀ ਹੋਈ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਕਰ ਲਈ। ਐਡੀ ਮਹਿਮਾ ਸਤਿਗੁਰਾਂ ਦੀ, ਐਡੀ ਕਿਰਪਾ ਸਤਿਗੁਰਾਂ ਦੀ। ਸੋ ਸਾਧ ਸੰਗਤ ਜੀ, ਅਸੀਂ ਤਾਂ ਇਹ ਬੇਨਤੀਆਂ ਕਰ ਰਹੇ ਹਾਂ ਵੀ ਅਸੀਂ ਜਿੰਨੀ ਦੇਰ ਤੱਕ ਭੁੱਲੇ ਭਟਕੇ ਰਵਾਂਗੇ, ਸਤਿਗੁਰਾਂ ਤੋਂ ਦੂਰ ਦੂਰ ਰਵਾਂਗੇ, ਉਨੀ ਦੇਰ ਤੱਕ ਤਾਂ ਰਵਾਂਗੇ ਖਾਲੀ। ਔਰ ਜਦੋਂ ਅਸੀਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆ ਗਏ, ਆ ਕੇ ਪੱਲਾ ਅੱਡ ਲਿਆ, ਔਰ ਅਸੀਂ ਸਤਿਗੁਰਾਂ ਨੂੰ ਕਹਿ ਦਿੱਤਾ ਕਿ ਮਹਾਰਾਜ, ਤੇਰੇ ਨਾਮ ਤੋਂ ਬਿਨਾਂ, ਤੇਰੀ ਕਿਰਪਾ ਤੋਂ ਬਿਨਾਂ ਸਾਡਾ ਵਿਹੜਾ ਬੰਨੇ ਨਹੀਂ ਲੱਗਣਾ। ਜਦੋਂ ਬੇਨਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨਾ, ਫਿਰ ਦੇਖਿਓ ਵਿਹੜਾ ਬੰਨੇ ਲੱਗਦਾ। ਸਾਨੂੰ ਬੇਨਤੀ ਕਰਨੀ ਪੈਣੀ ਹੈ। ਜਿੰਨਾ ਸਮਾਂ ਮੈਨੂੰ ਦਿੱਤਾ ਸੀ ਸਮਾਪਤ ਹੋ ਗਿਆ। ਜੇ 5-7-10 ਮਿੰਟ ਲਾਉਣੇ ਨੇ ਤਾਂ ਮੈਨੂੰ ਦੱਸ ਦਿਓ, ਨਹੀਂ ਅਸੀਂ ਆ ਧਾਰਨਾ ਪੜ੍ਹ ਕੇ ਸਮਾਪਤੀ ਕਰਦੇ ਹਾਂ ਵੀ ਆਪਾਂ ਨੇ ਕੀ ਬੇਨਤੀ ਕਰਨੀ ਹੈ ਭਾਈ। ਤੇਰੇ ਆਸਰੇ ਮੇਰਾ ਬੇੜਾ ਵਰਗੇ ਪੰਡਿਤ ਦਾ ਉਧਾਰ ਕਰ ਦਿੱਤਾ,
ਕੇਵਲ ਇੱਕ ਦੋ ਮਿੰਟ ਦੀ ਮੁਲਾਕਾਤ ਨੇ ਜੀਵਨ ਬਦਲ ਦਿੱਤਾ। ਚਾਹੇ ਪਹਿਲਾਂ ਇਕੱਠੇ ਹੀ ਗਏ ਸਨ ਸੰਗ ਤੇ, ਉਦੋਂ ਤਾਂ ਕੋਈ ਐਸਾ ਪਰਮਾਰਥ ਦਾ ਵਚਨ ਨਹੀਂ ਹੋਇਆ। ਸਤਿਗੁਰਾਂ ਦੇ ਕੋਲ ਪੰਜੀਰੀ ਰਲਾਈ ਹੋਈ ਸੀ, ਪੰਡਿਤ ਛਕਦਾ ਵੀ ਰਿਹਾ, ਪਰ ਕੋਈ ਵਚਨ ਨਹੀਂ ਸੀ ਹੋਇਆ। ਜਦੋਂ ਕਿਰਪਾ ਹੋਈ, ਜਦੋਂ ਬਖਸ਼ਿਸ਼ ਹੋਈ, ਬਸ ਐਂ ਲੰਮੇ ਪਏ ਸਨ। ਸਤਿਗੁਰੂ ਸੱਜਾ ਚਰਨ ਖੱਬੇ ਗੋਡੇ 'ਤੇ ਰੱਖਿਆ ਹੋਇਆ ਸੀ। ਉਦੋਂ ਹੀ ਪੁੱਛ ਲਿਆ ਵੀ ਇਹ ਚਰਨ ਦੇ ਵਿੱਚ ਪਦਮ ਹੈ, ਪਦਮ ਨੇ ਚਮਤਕਾਰ ਕਿਉਂ ਨਹੀਂ ਦਿਖਾਇਆ। ਹੇ ਮਹਾਰਾਜ, ਅਸੀਂ ਚੋਲੀ ਅੱਡ ਕੇ ਤੇਰੇ ਚਰਨਾਂ 'ਚ ਬੈਠੇ ਹਾਂ, ਕਿਰਪਾ ਕਰੋ, ਜਦੋਂ ਬੜੇ ਬੜੇ ਪਾਪੀਆਂ ਦਾ ਉਧਾਰ ਹੋ ਸਕਦਾ ਹੈ। ਮਹਾਰਾਜ ਜੀ ਆਪ ਜੀਆਂ ਨੇ ਕਿਰਪਾ ਕੀਤੀ ਗਏ। ਮਹਾਰਾਜ ਜੀ ਭੂਮੀਆਂ ਚੋਰ ਵਰਗਿਆਂ ਨੂੰ ਸੰਤ ਬਣਾਤਾ, ਕੌਡੇ ਰਾਕਸ਼ਸ ਵਰਗਿਆਂ ਨੂੰ ਸੰਤ ਬਣਾਤਾ। ਬਿਧੀ ਚੰਦ ਜੀ ਨੂੰ ਚੋਰ ਕਹਿੰਦੇ ਸਨ। ਮਹਾਰਾਜ ਜੀ ਬਿਧੀ ਚੰਦ ਨੂੰ ਤੁਸੀਂ ਆਪ ਦਾ ਸੀਨਾ ਬਣਾ ਲਿਆ, ਫਿਰ ਸਾਡਾ ਭਲਾ ਕਦੋਂ ਕਰੋਗੇ, ਸਾਡੇ ਤੇ ਕਦੋਂ ਕਿਰਪਾ ਹੋਏਗੀ। ਸੋ ਸਾਧ ਸੰਗਤ ਜੀ, ਆਪਾਂ ਨਿਤਨੇਮੀ ਹੋਈਏ, ਭਜਨ ਪਾਠ ਬੰਦਗੀ ਵਿੱਚ ਆਈਏ, ਪਰਿਪੂਰਨ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਕਰੋੜਾਂ ਬ੍ਰਹਿਮੰਡਾਂ ਦੇ ਮਾਲਕ ਦੀ ਯਾਦ ਵਿੱਚ ਜੁੜਿਆ ਕਰੀਏ, ਨਿਤਨੇਮੀ ਹੋਈਏ, ਗੁਰੂ ਵਾਲੇ ਬਣੀਏ, ਸਾਧੂ ਸੰਤ ਮਹਾਂਪੁਰਖਾਂ ਦਾ ਕਰੀਏ ਸਤਿਕਾਰ, ਪਖੰਡ ਤੋਂ ਗੁਰੇਜ਼ ਕਰੀਏ, ਪਖੰਡ ਤੋਂ ਕਿਨਾਰਾ ਕਰੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦਾ ਤਨ ਮਨ ਧਨ ਦੇ ਨਾਲ ਸਤਿਕਾਰ ਕਰੀਏ। ਤਿੰਨੇ ਦਿਨ ਸਾਡੇ ਤੋਂ, ਸਾਡੇ ਜੱਥੇ ਤੋਂ ਆਪ ਸੰਗਤਾਂ ਦੀ ਸੇਵਾ ਕਰਦੇ, ਅਨੇਕਾਂ ਹੋਈਆਂ ਗਲਤੀਆਂ ਮਾਫ ਕਰਨੀਆਂ, ਅਨੰਦ ਸਾਹਿਬ ਦੀ ਬਾਣੀ ਪੜ੍ਹ ਕੇ ਉਪਰੰਤ ਅਰਦਾਸ ਬੇਨਤੀ ਹੁਕਮਨਾਮਾ ਹੋਵੇਗਾ। ਕਦੋਂ ਆਵੇਗੀ ਗਰੀਬਾਂ ਵਾਲੀ ਆ।
ਸਾਧ ਸੰਗਤ ਜੀ, ਆਪਾਂ ਸਭਨਾਂ ਨੇ ਧਨ ਪਦਾਰਥ ਜਿੰਨਾ ਮਰਜ਼ੀ ਹੋਵੇ, ਨਿਮਰਤਾ ਵਾਲਾ ਜੀਵਨ ਅਸੀਂ ਨਹੀਂ ਛੱਡਣਾ। ਪ੍ਰੇਮਾ ਭਗਤੀ ਜ਼ਰੂਰ ਕਰਨੀ ਹੈ, ਨਿਤਨੇਮ ਦੇ ਤਾਰਨੀ ਜ਼ਰੂਰ ਹੋਣਾ। ਗੁਰਮੁਖ ਪਰਿਵਾਰ, ਭਾਈ ਸਾਹਿਬ ਭਾਈ ਜਸਪਾਲ ਸਿੰਘ ਜੀ, ਅੰਮ੍ਰਿਤ ਢਾਬੇ ਵਾਲੇ, ਤਿੰਨਾਂ ਦੇ ਸਾਰੇ ਪਰਿਵਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਚਾਹੇ ਤਾਂ ਨੇੜੇ ਇੱਕ ਰਾੜਾ ਸਾਹਿਬ ਦਾ ਸਥਾਨ ਹੋਰ ਵੀ ਹੈ, ਪਰ ਸਾਧ ਸੰਗਤ ਜੀ, ਇਸ ਪਰਿਵਾਰ ਨੇ ਬੜੀ ਅਣਥੱਕ ਸੇਵਾ ਕੀਤੀ। ਬੱਚਿਆਂ ਨੇ, ਬੱਚੀਆਂ ਨੇ, ਪਰਿਵਾਰ ਨੇ, ਬੀਬੀਆਂ ਭੈਣਾਂ ਨੇ ਅੰਤਾਂ ਦੀ ਸੇਵਾ ਕੀਤੀ। ਹੇ ਸੱਚੇ ਪਾਤਸ਼ਾਹ, ਤੁਸੀਂ ਨੇੜੇ ਹੋ ਕੇ ਇਹ ਸੇਵਾ ਦੇਖੀ ਹੈ, ਕਿਰਪਾ ਕਰਕੇ ਪਰਿਵਾਰ ਦੀਆਂ ਸਭੇ ਮਨੋਕਾਮਨਾਵਾਂ ਪੂਰੀਆਂ ਕਰਨੀਆਂ, ਦੁੱਖਾਂ ਕਲੇਸ਼ਾਂ ਦੇ ਨਾਸ਼ ਕਰਨੇ, ਆਈਆਂ ਸੰਗਤਾਂ ਦੀ ਹਾਜ਼ਰੀ ਦਰ 'ਤੇ ਪ੍ਰਵਾਨ ਕਰਨੀ, ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਹੁਣ ਪਹਿਲਾਂ ਆਨੰਦ ਸਾਹਿਬ ਦੀ ਬਾਣੀ ਪੜ੍ਹਾਂਗੇ ਭਾਈ, ਫਿਰ ਅਰਦਾਸ ਬੇਨਤੀ ਹੁਕਮਨਾਮਾ ਹੋਵੇਗਾ, ਫਿਰ ਜਿਨ੍ਹਾਂ ਸੰਗਤਾਂ ਨੇ ਕੋਈ ਬਚਨ ਵਿਲਾਸ ਕਰਨਾ, ਦਰਸ਼ਨ ਮੇਲੇ ਕਰਨੇ ਨੇ, ਉਹ ਕਮਰੇ 'ਚ ਤਿਆਰੀ ਕੀਤੀ ਹੈ, ਉੱਥੇ ਬੈਠਾਂਗੇ, ਮਿਲਾਂਗੇ ਆਪ ਸੰਗਤਾਂ ਨੂੰ। ਔਰ ਸਾਧ ਸੰਗਤ ਜੀ, ਨਹੀਂ ਤਾਂ ਗੁਰੂ ਕੇ ਲੰਗਰ ਤਿਆਰ ਹੈ। ਸਭ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਕਾ ਲੰਗਰ ਪਰਿਵਾਰ ਵੱਲੋਂ ਤਿਆਰ ਕੀਤਾ ਛਕ ਕੇ ਜਾਣ ਦੀ ਕਿਰਪਾਲਤਾ ਕਰੋ। ਜੀ ਰਾਮ ਚਲੀ ਮੰਗਲਾ ਤੀਜਾ, ਅਨੰਦ ਓਅੰਕਾਰ ਸਤਿਗੁਰ ਪ੍ਰਸਾਦ, ਅਨੰਦ ਪਿਆ ਮੇਰੀ ਮਾਂ।
ਸਜੀਓ ਪਿੰਡ ਸਾਹੋ